फूड का लगा, सच्ची फूड का लगा रहा है। खुले खाते, खुले खाते, तसल्ली होगी, ठीक है ना, खा के तसल्ली होगी, खा के मजा आया और खा के आनंद आया। मैं एक गल कहूंगा, ज्यादा गल्ला इस एरिया दे विच आ रहे हो ना, तुहानू मैं पहचान दस दिना, आ कृष्णा मोटर्स दा बोर्ड लगा होया, ठीक है, इहदे नाल इत्थों रस्ता जांदा छोटा जिहा। फूड वाज गुड अगेन, फूड वाज गुड, गुड गुड गुड। सो वेलकम टू आवर न्यू ब्लॉग, और इस ब्लॉग दे विच सारयां दा स्वागत है। बहुत सुनिया, बहुत सुनिया, बहुत सुनिया फूड कलाकार चंडीगढ़। सो आप अज आ चुके हैं फूड कलाकार चंडीगढ़, तुहानू अंदर लैके चलदे हां और इहनां दे फूड दे बारे दसदे हां। सो तुहानू कल्ली कल्ली चीज दिखावांगे, रेस्टोरेंट दी फूड दिखावांगे, उस तो बाद दो जुड़वे भरावां नाल जे मिल होया तां जरूर मिलावांगे, जिन्हां दे विच कोई पहचान नहीं कर सकदा कि आकाश या अक्षी जिहड़े भी हैगे आ, मतलब कौन कौन हैगा। सो तुहानू जे मिल भाजी हुणी बैठे होए तां जरूर दिखावांगे। बाकी फूड दा रिव्यू 100% ट्रू दवांगा जिद्दां दा होया। कार्तिक भाजी ठीक है? ओके भाजी, सो अंदर चलते हैं, सनी आ रहा, सनी नूं नाल लैके। लो जी, फूड कलाकार आ गए हैं। इन्हां दा एड्रैस हैगा प्लॉट नंबर 98 इंडस्ट्री एरिया फेस 1 चंडीगढ़। मैंने ऑनलाइन ऑर्डर कर दिया जिदा सनी भाजी ने सानूं दस्सिया। सनी भाजी सानूं दोबारा तो मिल गए हैं। सो इधर स्नैपा वाले ये नहीं हटते भाजी, तुसीं स्नैपा घट पाया करो, ठीक है जी। उस तो बाद स्नैपा घट पाया करो, जरूर बोलांगे। सो इन्हां दा जिहड़ा असीं ऑर्डर कीता भाई ने, दाल मखनी, लच्छा पराठा, पुदीना पराठा, मिस्सी रोटी, पनीर टिक्का बटर मसाला। बाय द वे वैसे जेडे बंदे नॉनवेज खांदे आ उहनां वास्ते स्पेशल सनी स्पेशल बटर चिकन बनवा के देखियो। इत्थे इत्थे हैगा मेन्यू च? मेन्यू च नहीं आ, बोलना पैंदा, कहिंदा साडा ना चलदा, ना चलदा, ठीक है ठीक है। सो चटनी और प्याज आ गया, कोल्ड ड्रिंक आपां पी लई आ, पानी भी आ गया, प्लेट लगी हुई है, खाने आ, टेस्ट फूड आ, तुहानूं रिव्यू भी देवांगे फूड दा एग्जैक्ट जिद्दां दा हैगा सच, ठीक है। बाकी स्टाफ तो इतने आते रहते, असं तो गरीब जे बंदे हैं भाजी, ठीक है। प्ले बॉय क्लब करंसी $100 भाजी, ये तो मेरे वालों तुहानू क्योंकि ले लो, ठीक है भाजी। सो लो जी, आ गया पनीर बटर मसाला स्पेशल सनी भाई की डिमांड से, दाल मखनी कार्तिक भाई की डिमांड से, रोटी आई है मेरी डिमांड से। आप अपनी प्लेट सजा ली है, हुण आप टेस्ट करके तुहानू सारयां नू दस्सांगे कि किदां दा फूड है, और तुहानू फूड कलाकार आना चाहिए कि नहीं आना चाहिए, ऑर्डर करना चाहिए कि नहीं करना चाहिए। सो मेरे तो पहला लग गया इधर भी, तो इधर भी इन्हां नू भुख नहीं सी, फिर भी लग गया है, बड़े स्कीमी आ देखो, ठीक है। मैं फिर सजा सजा के दिखा रहा, अज तुहानू ने एक सच्चाई दसन लगा फूड के रिलेटिड। फूड इंडस्ट्री के इंडियन फूड के स्पैशली मेरे हिसाब नाल अचार और चटनी नहीं सर्व करनी चाहिए, बट इन्होंने सर्व की है, बहुत गलत किया, क्योंकि भाजी थोड़े फूड के जान है, चटनी की जरूरत ही नहीं है, ठीक है। और अचार का और चटनी का मकसद ये होंगे कि सू चीज़ ना स्वाद लगे उस चीज़ के नाल खाइए, बट इन्हों की जी दाल है और पनीर है ना, चटनी तो बगैर ही बहुत ज़्यादा स्वाद है, ये सच है, ये भाजी ये ट्रुथ है। ऑथेंटिकली इंडियन फूड के ना कदे अचार चटनी सर्व नहीं होंगे, ठीक है, ऑथेंटिकल इंडियन रेस्टोरेंट के इतने इन्होंने सब किया, मैनू लगता नहीं कि यदि लोड़ है, मैं जो फील किया, ये मेरा रिव्यू है फूड का। होप तुसी समझ के हुणे मैं की कहना चाहना। भाजी अगली रोटी ऑर्डर कर दो जिहड़ी तुसी करनी है, मैं पुदीना पराठा खाना है जी। हाँ तो आप बता, सेम लगा दो एक होर, है सेम एक होर रिपीट कर दो। एक चीज़ होर तुहाडे नाल शेयर करना चाहना कि कुछ प्लेस की ना एम्बियंस इन्नी वधिया हुंदी है कि आप कहने बस वाह वाह वाह, कुछ जगह का फूड इन्ना वधिया हुंदा कि फूड नू खा के वाह नहीं निकलती, दिल की तसली हुंदी है, वो हुई है। पहला मैं खादा मिस्सी, मतलब सॉरी मिस्सी रोटी, ठीक है ना, मतलब बेसन वाला परौंठा कह लो, है ना, वो तो सीगा नैक्सट लैवल। उस तो बाद जिहड़ा पुदीना परौंठा मैं खा रहा ना, मेरा मतलब मन ये किया कि पहला तुहानू सारयां नू दसा उस तो बाद खावा। रियली भाजी फूड कलाकार सच्ची फूड कलाकार है, ठीक है भाजी, बिल्कुल भाजी। तुसी की कहोगे, कहते नवी जगह पता लग गई, एम्बियंस मैटर नहीं करती भाजी, एक गल हमेशा ध्यान रखियो, फूड की क्वालिटी और फूड का टेस्ट मैटर करता, जो ये हैगा जो आ खा रहे हैं ना, मतलब हुणे जे तुसी चंडीगढ़ तो मैनू देख रहे हो ना, चंडीगढ़ भाजी पूरे की हैगी डिलीवरी,
ਪੂਰੇ ਚੰਡੀਗੜ੍ਹ ਚ ਪਰਸਨਲ ਡਿਲੀਵਰੀ ਵੀ ਹੈਗੀ ਆ ਪਰਸਨਲ ਡਿਲੀਵਰੀ ਵੀ ਹੈਗੀ ਨਾ ਜੀ ਆਫਟਰ ਦਿੰਦਾ ਇੱਕ 11:30 ਵਜੇ ਤੋਂ ਬਾਅਦ ਜਨਾਟੋ ਬੰਦ ਹੋ ਜਾਂਦਾ ਦੋਸਤੋ ਇੱਕ ਵੇਲੇ ਤੁਸੀਂ ਇਹਨਾਂ ਨੂੰ ਫੋਨ ਕਰਕੇ ਆਰਡਰ ਵੀ ਕਰ ਸਕਦੇ ਹੋ ਅੱਛਾ ਇਹਨਾਂ ਦਾ ਨੰਬਰ ਹੈ 8467-5002 फूड कलाकार एक बार जरूर आओ आना नहीं ऑर्डर करो ठीक है जी खा के देखो नॉन वेज भी मिलता है जी स्पाइसी स्पाइसी बटर चिकन ਬਟਰ ਚਿਕਨ ਸਪਾਈਸੀ ਖਾਣ ਦਾ ਸ਼ੌਕੀਨ ਹੈ ਨਾ ਕਿ ਤੋੜ ਕਰੇ ਸਪੈਸ਼ਲ ਆਰਡਰ ਕਰਕੇ ਕਰੇ ਇਹਨਾਂ ਦਾ ਮੈਨੇਜਰ ਹੈ ਯਸ਼ਪਾਲ ਉਹਨੂੰ ਫੋਨ ਦੇ ਰਿਹਾ ਕਿ ਸਨੀ ਸਪੈਸ਼ਲ ਬਟਰ ਚਿਕਨ ਖਾਣਾ ਹੈ ਤਾਂ ਤੁਹਾਨੂੰ ਫਿਰ ਮਿਲੇਗਾ ਠੀਕ ਹੈ ਭਾਈ ਟੈਂਪੂ ਨੰਬਰ ਇੰਨਾ ਹੀ ਹੈ ਪੈਂਟਾ 52 ਭਾਈ ਦਾ ਨੰਬਰ ਹੈ ਔਰ ਭਾਈ ਨਾਲ ਜੋ ਗੱਲਾਂ ਕਰਕੇ ਅੱਜ ਮਜ਼ਾ ਆਇਆ ਨਾ ਠੀਕ ਹੈ ਜੀ ਰੀਅਲੀ ਮੇਰੇ ਆਕਾਸ਼ ਕਪੂਰ ਭਾਜੀ ਇਹਨਾਂ ਦਾ ਹੀ ਫੂਡ ਕਲਾਕਾਰ ਬਰਗਰ ਦੋਨੋਂ ਇਹਨਾਂ ਦੇ ਨੇ ਇਹਨਾਂ ਦਾ ਮੋਬਾਈਲ ਸਟੋਰ 32 ਸੈਕਟਰ ਮੇਰੀ ਦੁਕਾਨ ਦੇ ਇੱਕ ਮਾਰ ਚੜ ਗਏ ਮੇਰੇ ਬ੍ਰਾਂਡ ਹਲੇ ਹੋਰ ਆ ਰਹੇ ਹੋ ਥੋੜੇ ਦਿਨ ਬਾਅਦ ਦੱਸਾਂਗੇ ਭਾਜੀ ਮੈਂ ਆਏਗਾ ਨਹੀਂ ਆਏਗਾ ਬ੍ਰਾਂਡ ਵੀ ਪਤਾ ਨਹੀਂ ਵੀਰੇ ਮੋਬਾਈਲ ਲੈਣੇ ਸ਼ਹਿਰ ਚ ਚੰਡੀਗੜ੍ਹ ਚ ਕਿਸੇ ਨੇ 32 ਸੈਕਟਰ ਲੱਗ ਲੈਣੇ ਇੱਕ ਐਂਟਰਪ੍ਰਾਈਜ਼ ਠੀਕ ਹੈ ਜੀ ਨਹੀਂ ਦੇਖੋ ਹੁਣ ਮੈਂ ਤੁਹਾਡੇ ਫੂਡ ਦੇ ਰਿਲੇਟਡ ਗੱਲ ਕਰਾਂਗਾ ਸਾਰੇ ਕਹਿੰਦੇ ਆ ਕਿ ਇਦਾਂ ਆ ਉਦਾਂ ਮੈਂ ਕਹਾਂਗਾ ਕਿ ਨਾ ਆਥੈਂਟਿਕਲੀ ਆ ਜਿਹੜਾ ਫੂਡ ਅਸੀਂ ਖਤਮ ਕਰਤਾ ਨਾ ਇਹਦੀ ਪਛਾਣ ਇਹ ਹੈ ਕਿ ਆਥੈਂਟਿਕਲੀ ਗੁੱਡ ਟੇਸਟ ਹੈ ਠੀਕ ਹੈ ਮੈਂ ਨਹੀਂ ਕਹੂੰਗਾ ਬਹੁਤ ਵਧੀਆ ਟੱਟੀਆਂ ਜਾਂ ਨਹੀਂ ਗੁੱਡ ਹੈ ਤਾਂ ਹੀ ਪਲੇਟ ਖਾਲੀ ਹੋਈ ਹੈ ਠੀਕ ਹੈ ਔਰ ਬਾਕੀ ਜੋ ਮੈਂ ਕਿਹਾ ਉਹ ਸੱਚ ਕਿਹਾ ਔਰ ਮੈਂ ਕਹਾਂਗਾ ਕਿ ਤੁਸੀਂ ਇਦਾਂ ਹੀ ਤਰੱਕੀਆਂ ਕਰਦੇ ਰਹੋ ਠੀਕ ਹੈ ਖੁਸ਼ ਰਹੋ ਜਿਉਂਦੇ ਵਸਦੇ ਰਹੋ ਤੇ ਸਨੀ ਦੁਬਾਰਾ ਆਉਂਦਾ ਰਹੇ ਸਾਡੇ ਕੋਲ ਠੀਕ ਹੈ ਸਨੀ ਸਾਨੂੰ ਵੀ ਇੰਨਾ ਲਵ ਯੂ ਠੀਕ ਹੈ ਭਾਈ ਗੋਡ ਬਲੇਸ ਯੂ ਰੱਖੇ ਯਾਰੀਆਂ ਭਗਾਉਣ ਨੂੰ ਸੋ ਦੇਖੋ ਜੀ ਜ਼ਿਆਦਾ ਨਹੀਂ ਕਰਨਾ ਕਾਪੀਰਾਈਟ ਲੱਗ ਜਾਏਗਾ ਹੁਣ ਆਪਾਂ ਇੱਕ ਜਰਨਲ ਔਰ ਐਕਚੁਅਲ ਗੱਲ ਕਰਾਂਗੇ ਕਾਰਤਿਕ ਭਾਜੀ ਦੇ ਨਾਲ ਉਹ ਗੱਲ ਇਹ ਕਰਾਂਗੇ ਕਿ ਭਾਜੀ ਦੇਖੋ ਮੈਂ ਤਾਂ ਹੈਗਾ ਫੂਡੀ ਠੀਕ ਹੈ ਜੀ ਮੈਂ ਤਾਂ ਆਪਣੇ ਫੂਡ ਦੇ ਰਿਲੇਟਡ ਐਗਜ਼ੈਕਟ ਟੇਸਟ ਦੱਸਾਂਗਾ ਤੁਸੀਂ ਖਾਂਦੇ ਹੋ ਫੂਡ ਤੁਸੀਂ ਟੇਸਟ ਪਹਿਚਾਣਦੇ ਹੋ ਤੁਸੀਂ ਕੀ ਕਹਿਣਾ ਚਾਹੋਗੇ ਫੂਡ ਕਲਾਕਾਰ ਬਾਰੇ ਤੁਸੀਂ ਐਗਜ਼ੈਕਟ ਰਿਵਿਊ ਦਿਓ ਫੂਡ ਦਾ ਮੇਰਾ ਰਿਵਿਊ ਭਾਜੀ ਆਈਸਕ੍ਰੀਮ ਵਾਲਾ ਆਈਸਕ੍ਰੀਮ ਵੀ ਖਾਣੀ ਹੈ ਆਈਸਕ੍ਰੀਮ ਵੀ ਖਾਣੀ ਹੈ ਠੀਕ ਹੈ ਰੋਕੋ ਸਾਈਡ ਤੇ ਸੋ ਆਈਸਕ੍ਰੀਮ ਵੀ ਖਾਣੀ ਹੈ ਕੁਆਲਿਟੀ ਵਾਲਾ ਲੱਭਦੇ ਕੁਆਲਿਟੀ ਵਾਲਾ ਲੱਭਦੇ ਚਲੋ ਕੋਈ ਨਹੀਂ ਸੋ ਭਾਜੀ ਮੈਨੂੰ ਤੁਸੀਂ ਐਗਜ਼ੈਕਟ ਔਰ ਰੀਅਲ ਰਿਵਿਊ ਦਿਓ ਫੂਡ ਦਾ ਕਿ ਤੁਹਾਨੂੰ ਐਗਜ਼ੈਕਟ ਖਾ ਕੇ ਕਿੱਦਾਂ ਲੱਗਾ ਇੱਕ ਜਰਨਲ ਰਿਵਿਊ ਕਹਿ ਸਕਦੇ ਜਿਹਨੂੰ ਆਪਾਂ ਰਿਵਿਊ ਇਦਾਂ ਵਾ ਵੀ ਆਪਾਂ ਹਰ ਜਗ੍ਹਾ ਜਾਂਦੇ ਆ ਮਤਲਬ ਇਹ ਕਹਿ ਲਓ ਵੀ ਇੱਕ ਜੈਨੂਇਨ ਪ੍ਰਾਈਸ ਦੇ ਵਿੱਚ ਆਪਾਂ ਕਹਿ ਲਈਏ ਵਧੀਆ ਫੂਡ ਖਾਣਾ ਓਕੇ ਫਿਰ ਮੈਨੂੰ ਚੰਡੀਗੜ੍ਹ ਦੇ ਵਿੱਚ ਹੁਣ ਤੱਕ ਦਾ ਮੈਂ ਕਹਿੰਦਾ ਵੀ 7 ਸਟਾਰ ਹੋਟਲ 5 ਸਟਾਰ ਹੋਟਲ ਵੀ ਫੇਲ ਆ ਇਹਦੇ ਸਾਹਮਣੇ ਨਹੀਂ ਉਹ ਤਾਂ ਚਲੋ ਹੋਟਲਾਂ ਦੀ ਗੱਲ ਇੱਕ ਵੱਖਰੀ ਹੈ ਬਟ ਮੈਂ ਇੱਕ ਚਲੋ ਤੁਸੀਂ ਦੱਸੋ ਹਾਂ ਕਰੋ ਗੱਲ ਕੰਟੀਨਿਊ ਕਰੋ ਫੂਡ ਦੇ ਟੇਸਟ ਦੇ ਅਕੋਰਡਿੰਗਲੀ ਔਰ ਪ੍ਰਾਈਸ ਦੇ ਅਕੋਰਡਿੰਗਲੀ ਬਹੁਤ ਮਤਲਬ ਵਧੀਆ ਟੇਸਟ ਹੈ ਮਤਲਬ ਕਹਿ ਲਓ ਗੁੱਡ ਕਹਿ ਲਓ ਸਾਰਿਆਂ ਨੂੰ ਚੀਜ਼ ਵਧੀਆ ਲੱਗੀ ਮਤਲਬ ਫੂਡ ਦੇ ਵਿੱਚ ਵੀ ਜਿੱਦਾਂ ਦਾ ਤੁਸੀਂ ਬਣਵਾਉਣਾ ਬਾਕੀ ਜਗ੍ਹਾ ਖਾਣੇ ਆ ਨਾ ਜਿਵੇਂ ਜਾ ਕੇ ਦਾਲ ਪਨੀਰ ਮਤਲਬ ਥੋੜਾ ਹਟ ਕੇ ਹੈ ਸਾਰਿਆਂ ਨੂੰ ਇੱਕ ਚੀਜ਼ ਹੋਰ ਹੈ ਜਿੱਦਾਂ ਖਾ ਕੇ ਮੈਂ ਤੁਹਾਨੂੰ ਦੱਸਦਾ ਇੱਕ ਮਿੰਟ ਰੁਕੋ ਕੈਮਰਾ ਪ੍ਰੋਪਰ ਫੜ ਲਈਏ ਖਾ ਕੇ ਇੱਕ ਡਕਾਰ ਆਉਂਦੇ ਆ ਉਹ ਬਿਲਕੁਲ ਨਹੀਂ ਆਇਆ ਸਾਨੂੰ ਠੀਕ ਹੈ ਨਾ ਓਵਰ ਈਟਿੰਗ ਹੁੰਦੀ ਹੈ ਤਾਂ ਸਾਨੂੰ ਫੀਲ ਹੁੰਦਾ ਭਾਰੀ ਜਿੱਦਾਂ ਆਪਾਂ ਜ਼ਿਆਦਾ ਵੀ ਖਾ ਲਈਏ ਮੈਂ ਇੱਕ ਰੋਟੀ ਵੱਧ ਖਾਧੀ ਬਟ ਮੈਨੂੰ ਭਾਰੀ ਬਿਲਕੁਲ ਨਹੀਂ ਫੀਲ ਹੋ ਰਿਹਾ ਮੈਂ ਰੱਜ ਗਿਆ ਠੀਕ ਹੈ ਔਰ ਦੂਸਰੀ ਗੱਲ ਖਾ ਕੇ ਮਜ਼ਾ ਆਇਆ ਔਰ ਖਾ ਕੇ ਸਵਾਦ ਆਇਆ ਖਾ ਕੇ ਹੈਵੀ ਨਹੀਂ ਫੀਲ ਹੋਇਆ ਖਾ ਕੇ ਮੈਂ ਇਹ ਗੱਲ ਕਹਾਂਗਾ ਕਿ ਇੱਕ ਹੁੰਦਾ ਨਾ ਬੰਦਾ ਫੀਲ ਕਰ ਰਿਹਾ ਕਿ ਯਾਰ ਹੋਰ ਖਾਣਾ ਚਾਹੀਦਾ ਉਹ ਵਾਲੀ ਇੱਕ ਹੁੰਦਾ ਖਾ ਕੇ ਕਹਿੰਦੇ ਯਾਰ ਨਹੀਂ ਜਾਣਾ ਆਪਾਂ ਦੁਬਾਰਾ ਨਹੀਂ ਉੱਥੇ ਜਾਣਾ ਤਸੱਲੀ ਹੋ ਗਈ ਠੀਕ ਹੈ ਨਾ ਖਾ ਕੇ ਤਸੱਲੀ ਹੋ ਗਈ ਖਾ ਕੇ ਮਜ਼ਾ ਆਇਆ ਔਰ ਖਾ ਕੇ ਆਨੰਦ ਆਇਆ ਮੈਂ ਇਹ ਗੱਲ ਕਹਾਂਗਾ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਹੁਣ ਭਾਈ ਹੁਣਾਂ ਨੂੰ ਬਾਏ ਬਾਏ ਕਰਾਂਗੇ ਆਪਾਂ ਠੀਕ ਹੈ ਸਨੀ ਨੂੰ ਵੀ ਬਾਏ ਕਰਾਂਗੇ ਸਾਰੇ ਖੁਸ਼ ਰਹੋ ਜਿਉਂਦੇ ਵਸਦੇ ਰਹੋ ਸਨੀ ਦੂਸਰੀ ਗੱਡੀ ਦੇ ਵਿੱਚ ਬੈਠਾ ਸਾਨੂੰ ਘੁਮਾ ਰਿਹਾ ਹੈ ਇੱਧਰ ਵੀ ਚੱਲੋ ਉੱਧਰ ਵੀ ਚੱਲੋ ਕੋਈ ਨਹੀਂ ਕਿਉਂਕਿ ਸਨੀ ਨੇ ਇਸੇ ਰੂਟ ਤੋਂ ਆਪਣੇ ਘਰ ਜਾਣਾ ਸੋ ਬਾਏ ਬਾਏ ਕਰਦੇ ਹਾਂ ਉਹਨਾਂ ਨੂੰ ਫਿਰ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਛੇਤੀ ਮਿਲਦੇ ਹਾਂ ਸਰਪ੍ਰਾਈਜ਼ ਵਲੌਗ ਦੇ ਵਿੱਚ ਚੰਡੀਗੜ੍ਹ ਦੇ ਥੈਂਕ ਯੂ ਸਨੀ ਭਾਜੀ ਦਾ ਕੰਮ ਹਾਈ ਸਪੀਡ ਤੇ ਚੱਲ ਰਿਹਾ ਸੋ ਓਕੇ ਸਨੀ ਭਾਜੀ ਬਾਏ ਤੇ ਕਾਰਤਿਕ ਭਾਜੀ ਤੁਹਾਨੂੰ ਵੀ ਟਾਟਾ ਬਾਏ ਬਾਏ ਆਪਾਂ ਹੁਣ ਚੱਲਦੇ ਹਾਂ ਸੋ ਫੂਡ ਵਾਸ ਗੁੱਡ ਮੈਂ ਨਹੀਂ ਕਹੂੰਗਾ ਬਹੁਤ ਐਕਸੀਲੈਂਟ ਗੁੱਡ ਠੀਕ ਹੈ ਜੀ ਆਓ ਟਰਾਈ ਕਰੋ ਆਪਣਾ ਫੂਡ ਰਿਵਿਊ ਸਾਨੂੰ ਦੱਸੋ ਕਮੈਂਟ ਕਰਕੇ ਸਾਨੂੰ ਦੱਸੋ ਕਿੱਦਾਂ ਲੱਗਾ ਔਰ ਇੱਕ ਗੱਲ ਹੋਰ ਕਹਾਂਗਾ ਜੇ ਤੁਸੀਂ ਇਸ ਏਰੀਆ ਦੇ ਵਿੱਚ ਆ ਰਹੇ ਹੋ ਨਾ ਤੁਹਾਨੂੰ ਮੈਂ ਪਛਾਣ ਦੱਸ ਦਿੰਦਾ ਆ ਕ੍ਰਿਸ਼ਨਾ ਮੋਟਰਸ ਦਾ ਬੋਰਡ ਲੱਗਾ ਹੋਇਆ ਠੀਕ ਹੈ ਇਹਦੇ ਨਾਲ ਇੱਥੋਂ ਰਸਤਾ ਜਾਂਦਾ ਛੋਟਾ ਜਿਹਾ ਔਰ ਬਾਕੀ ਭਾਈ ਫੋਨ ਨੰਬਰ ਦੇ ਦੱਸ ਦਿਓ ਇਹਨਾਂ ਦਾ ਦੁਬਾਰਾ ਤੋਂ 8467-5002 8467-5002 ਦੇਖ ਕੇ ਜਿਦਾ ਕਾਰਤਿਕ ਭਾਈ ਸਪੈਸ਼ਲ ਏਰੀਆ ਹੈ ਜੇ ਰਾਤੀ ਆ ਰਹੇ ਹੋ ਤਾਂ ਸਭ ਤੋਂ ਵਧੀਆ ਗੱਲ ਹੈ ਰਾਤੀ 2 ਵਜੇ ਤਾਂ ਖੁੱਲਾ ਜਦ ਮਰਜ਼ੀ ਆ ਲਓ ਠੀਕ ਹੈ ਜੀ
ਮਤਲਬ ਇੱਕ ਗੱਲ ਹੋਰ ਹੈ ਕਿ ਭਾਜੀ ਜਿੱਦਾਂ ਕਹਿੰਦੇ ਸੀ ਕਿ ਸੁਮਸਾਨ ਏਰੀਆ ਇੱਥੇ ਕੁਛ ਨਹੀਂ ਹੋਣਾ, ਇੱਥੇ ਹੀ ਆ ਭਾਜੀ ਸਾਰਾ ਕੁਛ, ਸਾਰਾ ਇੰਡਸਟਰੀਅਲ ਏਰੀਆ ਵੀਰੋ। ਓਕੇ, ਜਦ ਵੀ ਆਓ ਤਾਂ ਜਿਹੜਾ ਗਾਓ ਅੰਦਰ ਜਾਓ, ਰੋਟੀ ਖਾਓ ਆਪਣੀ, ਐਸ਼ ਕਰੋ ਪੂਰੀ, ਐਸ਼ ਕਰੋ ਪੂਰੀ, ਠੀਕ ਹੈ। ਬਾਕੀ ਫੂਡ ਵਾਸ ਗੁੱਡ ਅਗੇਨ, ਫੂਡ ਵਾਸ ਗੁੱਡ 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 ਐਂਡ ਗੁੱਡ।